ਬੈੜਾ ਬੰਦਾ ਹੈ ਸਾਰੇ ਰਾਹ ਦੇ ਵਿੱਚ ਇਹ ਨਹੀਂ ਰੱਜਾ ਫੋਟਾ ਕੇ ਝਾਕ ਝਾਕ ਉਹਦਾ ਜਸਪ੍ਰੀਤ ਸਿੰਘ ਵਿਊ ਕਹਿ ਜਾ ਪਿੱਛੇ ਬਈ ਤੇਰਾ ਬਾਬੇ ਕੁਦਰਤ ਦੇ ਨਾਲ ਠੀਕ ਆ ਹਾਂ ਚਾਚਾ ਮੈਂ चलो ठीक है मिलते हैं बस मिलूगी बाबे फाइनली पहुंच गए बस को 5:10 हो गए चढ़ाई कम से कम जी किलोमीटर ही सी बाकी मीह बहुत तेज बंदे पिछे पानी का फ्लो बहुत तेज आ खड़े हैं बाकियों उड़ीक ने मैं तो जसप्रीत भाई अमृतसर वाला पहला आ गए थे बाकी हजे पिछे ने बस मेरे बाबे आड़ा बंदा है सारे राह दे विच ये नहीं रज्जा फोटो खिचा खिचा के ओदा किन्ने जीबी फोन आना भी तेरा पीओपी करनी शुरू करती नहीं बलदी तोडे आड़ी मिल गए ले लीती आ हां जी बाबे पहुंच गया पीपल कोटी ते उपर आ ही चारे आने बाहर नाल साडा चाचा धीती पिछे खड़ा खड़े सारे ने बाकी चार बिच बैठे खाने की सलाह बना रहे बाबे दुबारे फिर रो गया मायापुर से पुलिस की गड्डी आ पिछे कहते 4 घंटे तक जाम नहीं खुलना परमिंदर कहना 4 घंटे तक जाम नहीं खुलना जेड़ा कहना गड्डी अगे लेके जाओ आपका जिम्मेवार पत्थर डिगदे पे ने क्योंकि मीह पैंदा पे कल रात का ही जिते असं खड़े उत्तर व्यू बहुत सोहना वा बैक साइड साडे से पहाड़ उपर चले गए बदल थले आ गए देखो की बनता हूँ 4 घंटे तक फ्लाई जसप्रीत सिंह व्यू कहे जा पिछे भाई ऋषिकेश 4 घंटे का फिलहाल इतने खड़े मैं लगता 4 घंटे पता नहीं मैं 8-7 मिनट की वीडियो इतनी कढ़ लेनी व्यू इन्ना क ज्यादा सोहना वा बैक साइड का सारे जिन्ने भी सीगे सारे टूरिस्ट बाहर आ गए तो बैठे आ सारे साइडां ते लगे बैक साइड का व्यू आने वेले नहीं इन्ना ज्यादा वधिया सी हुण जदों असीं जा रहे हां हुण सानूं का ज्यादा वधिया लग रहा क्योंकि बारिश होके हटी है ना एक साइड ते ना मंदिर आ मैं जूम करके दिखाऊंगा ओ सामने हनुमान जी की मूर्ति लगी हुई आ कैमरे च आके तां भावें दिख जावे अखां नाल तां दिखदी आ ओ सामने बहुत सोहनी आ दूर बहुत आ बट ते चलिया हूँ असं माड़ा जा अगे मार्केट क्योंकि थोड़ा जहा अगे आए थे ड्राइवर ने पूछा कहते भी जाम च गड्डी लेके जानी है या कहता पिछे रुकने साढ़े पिछले एक मूहरे बैठे ही कहना कहना अगे ही ले चलो और हूँ पता लगे भी कहते 4 घंटे जाम फिर खुलू हूँ 4 घंटे बाद देखते हैं की बनता वा बाकी साढ़े नाल पिछे खड़े आ चीज रेसिडेंट नाले साले मनोरंजन करते फिर नाले साले कूड़ा इकट्ठा करते फिर हाँ हाल आ लोगों का 30 रुपए की बोतल लेके नहीं पी सकते पानी इधर मैं इधर की दस वो बेचारे मेहनत कर रहे हैं गड्डी शीशा ना तोड़ दो टंटी ना तोड़ दो देख लो हाल उल्टे रैंक वाला बंदा दिला ना इन्हों दी मेहनत कर लगा इतना इन्होंने प्यास थोड़ा जहा अगे गए जिते लैंडस्लाइड एरिया पर जान नहीं देंगे बाबे
ਪਾਣੀ ਦਿੱਤਾ ਸੀ ਉਹਨਾਂ ਨੇ ਲੋਕਾਂ ਦਾ ਇੰਨਾ ਬੁਰਾ ਹਾਲ ਵੀ ਉਹ ਦੋ ਪੇਟੀਆਂ ਪਾਣੀ ਦੀਆਂ ਤੇ 150 ਜਣਾ ਲੈਣ ਨੂੰ ਖੜ ਗਿਆ ਇੱਕ ਦੁੱਤੇ ਦੇ ਉੱਤੇ ਦੀ ਉਹ ਐਡੇ ਪੁਲਿਸ ਰੈਂਕ ਵਾਲਾ ਬੰਦਾ ਉਹ ਜਰਾ ਮਿਹਨਤਾਂ ਕਰਨ ਲੱਗਾ ਬਾਈ ਲਾਈਨ ਲਾ ਲਓ ਲਾਈਨ ਲਾ ਲਓ ਸ਼ੀਸ਼ਾ ਨਾ ਤੋੜ ਦਿਓ ਕਹਿੰਦਾ ਐਂਟੀਨਾ ਨਾ ਤੋੜ ਦਿਓ ਮੈਂ ਕਿਹਾ ਇੱਥੇ ਧਰਮਿੰਦਰ ਪੰਜਾਬ ਪੁਲਿਸ ਹੁੰਦੀ ਫਿਰ ਮਾਰ ਮਾਰ ਸਿੱਧੇ ਕਰ ਦੇਣੇ ਲਾਈਨ ਲਾ ਦੇਣੀ ਹੁਣ ਯਾਰ ਅਗਲੇ ਤੁਹਾਡੇ ਲਈ ਪਾਣੀ ਪ੍ਰੋਵਾਈਡ ਕਰਾ ਰਹੇ ਨੇ ਤੁਸੀਂ ਲਾਈਨ 'ਚ ਤਾਂ ਲੱਗ ਜਾਓ ਕਮ ਸੇ ਕਮ ਨਹੀਂ ਅਗਲਾ ਸਿਸਟਮ ਵਾਈਜ਼ ਚੱਲਣਾ ਚਾਹੀਦਾ ਬਾਈ ਜੇ ਤੁਹਾਨੂੰ ਪਤਾ ਵਾ ਉੱਥੇ ਕੋਈ ਨਾ ਕੋਈ ਚੱਲ ਰਿਹਾ ਸਰਕਮਸਟਾਂਸ ਹੋਇਆ ਵਾ ਤੁਸੀਂ ਆਪਦਾ ਥੋੜ੍ਹਾ ਜਿਹਾ ਨੋਰਮਲੀ ਸਾਰੇ ਜਿਵੇਂ ਉਹ ਵਿਚਾਰੇ ਕਰ ਰਹੇ ਨੇ ਉਹਨਾਂ ਦੀ ਫੋਲੋ ਕਰੋ ਉਹਨਾਂ ਨੂੰ ਪਰ ਲੋਕਾਂ ਦਾ ਹਾਲ ਉਹ ਜਿਹੜੀ ਆਂਟੀ ਕਹਿ ਰਹੀ ਸੀ ਵੀ ਅਸੀਂ ਨਹੀਂ ਝਾੜਦੇ ਸਭ ਤੋਂ ਪਹਿਲਾਂ ਪੇਟੀ ਨੂੰ ਟੁੱਟ ਗਈ ਉਹ ਪੈ ਗਈ ਦੇਖਿਆ ਅੱਜ ਇੱਕ ਚੀਜ਼ ਦੇਖੀ ਅਸੀਂ ਚਲੋ ਅਸੀਂ ਕਿਹਾ ਵੀ ਚਲੋ ਆਪਦੇ ਵੱਲੋਂ ਸੇਵਾ ਕਰ ਦਈਏ ਇੱਥੇ ਪਾਣੀ ਦੀ ਬਹੁਤ ਔਖਾ ਸੀਗਾ ਅਤੇ ਜਿਹੜੇ ਲੋਕ ਇੱਥੇ ਘੁੰਮਣ ਆਏ ਨੇ ਕਮ ਸੇ ਕਮ ਨਹੀਂ 10-10, 20-20 ਹਜ਼ਾਰ ਰੁਪਇਆ ਲਾ ਕੇ ਘੁੰਮਣ ਆਏ ਨੇ ਉਹ ਸਿਰਫ ਪਾਣੀ ਦੀ 20 ਰੁਪਏ ਦੀ ਬੋਤਲ ਪਿੱਛੇ ਲੜਨ ਲੱਗੇ ਪੁਲਿਸ ਵਾਲਿਆਂ ਨੂੰ ਕਹਿੰਦੇ ਪਾਣੀ ਪ੍ਰੋਵਾਈਡ ਕਰਾਓ ਉਹ ਕਹਿੰਦੇ ਵੀ ਰਾਹ ਤਾਂ ਬੰਦ ਆ ਪਾਣੀ ਕਿੱਥੋਂ ਲਿਆ ਦਈਏ ਚਲੋ ਅਸੀਂ ਕਿਹਾ ਵੀ ਅਸੀਂ ਆਪਦੇ ਵੱਲੋਂ ਜਿੰਨੀ ਸੇਵਾ ਕੀਤੀ ਅਸੀਂ ਕਰਤੀ ਹੈ ਨਾ ਅਸੀਂ ਉੱਥੇ ਪੁਲਿਸ ਵਾਲਿਆਂ ਨੂੰ ਫੜਿਆ ਵੀ ਜਿਹੜੇ ਵਰਕਰ ਕੰਮ ਕਰਦੇ ਆ ਉਹਨਾਂ ਨੂੰ ਪਾਣੀ ਦੇ ਦਿਓ ਕਿਉਂਕਿ ਪਿੱਛੇ ਜਿਹੜੀ ਲੈਂਡਸਲਾਈਡ ਬਹੁਤ ਜ਼ਿਆਦਾ ਵੱਡੀ ਹੋਈ ਆ ਪਰ ਇੱਥੋਂ ਦੇ ਲੋਕ ਨੇ ਜਿਹੜੇ ਐਂ ਕਰਨ ਲੱਗ ਗਏ ਜਿਵੇਂ ਜਿੰਨੇ ਆਏ ਟੂਰਿਸਟ ਆਇਆ ਪਾਣੀ ਸਾਨੂੰ ਦੇ ਦਿਓ ਪਾਣੀ ਸਾਨੂੰ ਦੇ ਦਿਓ ਵੀ ਜੇ ਤੁਸੀਂ 10-20 ਹਜ਼ਾਰ ਰੁਪਇਆ ਘੁੰਮਣ ਲਈ ਲਾਉਂਦੇ ਹੋ ਬਾਬੇ ਤਾਂ ਤੁਸੀਂ 20 ਰੁਪਏ ਦੀ ਬੋਤਲ ਪਿੱਛੇ ਕਾਹਨੂੰ ਲੜਦੇ ਹੋ ਪਿੱਛੇ ਜਾਓ 20 ਰੁਪਏ ਦੀ ਬੋਤਲ ਲਓ ਆਪਦੀ ਪਾਣੀ ਦੀ ਪੀ ਲਓ ਇਹ ਚੀਜ਼ ਦੇਖਣ ਨੂੰ ਮਿਲੀ ਆ ਵੀ ਯਾਰ 20 ਹਜ਼ਾਰ ਰੁਪਇਆ ਬੰਦਾ ਘੁੰਮਣ 'ਤੇ ਲਾ ਸਕਦਾ ਪਰ ਜੇ ਲੋੜ ਪੈਣ 'ਤੇ ਪਾਣੀ ਦੀ ਬੋਤਲ ਤਾਂ ਮੰਗਣ ਲੱਗੇ ਹੋਏ ਪਾਣੀ ਦੀ ਬੋਤਲ ਨਹੀਂ ਲੈ ਸਕਦਾ ਹਾਂਜੀ ਬਾਬੇ ਟਾਈਮ ਹੋ ਗਿਆ ਵਾ 2:40 ਤੇ ਹੁਣ ਤੁਰਿਆ ਆਪਾਂ ਜਾਮ 'ਚ ਹੁਣ ਨਿਕਲੇ ਹਾਂ ਅਸੀਂ ਤਾਂ ਇਸ਼ਨਾਨ ਪਾਣੀ ਵੀ ਕਰ ਲਿਆ ਨਾਲ ਦੇ ਤਾਂ ਬੱਸ 'ਚ ਬੈਠੀ ਰਹਿ ਗਏ ਪਸੀਨੋ ਪਸੀਨੀ ਹੋ ਗਏ ਹੁਣ ਕਹਿੰਦੇ ਮੋਟਰਸਾਈਕਲਾਂ ਨੂੰ ਤਾਂ ਹੌਲੀ ਹੌਲੀ ਜਾਮ ਤੁਰਿਆ ਵਾ ਬਾਕੀ ਅੱਗੇ ਜਾ ਕੇ ਦੇਖਦੇ ਹਾਂ ਫਰੈਸ਼ ਹੋ ਗਏ ਬਸ ਇਹ ਚਿੰਤਾ ਸੀ ਵੀ ਗਰਮੋ ਗਰਮੀ ਹੋਏ ਪਏ ਸੀਗੇ ਮੋਟੇ ਕੱਪੜੇ ਪਾ ਕੇ ਤੁਰੇ ਕਿਉਂਕਿ ਮੀਂਹ ਪੈਂਦਾ ਸੀ ਰਾਹ ਦੇ ਵਿੱਚ ਅਤੇ ਹੁਣ ਅਸੀਂ ਟੀ ਸ਼ਰਟਾਂ ਚੇਂਜ ਕੀਤੀਆਂ ਨੇ ਅਤੇ ਫਰੈਸ਼ ਹਾਂ ਅੱਗੇ ਜਾ ਕੇ ਦੇਖਦੇ ਹਾਂ ਕੀ ਬਣਦਾ ਪਹੁੰਚਦੇ ਨੂੰ ਰਾਤ ਹੋਈ 12:00 ਸਾਨੂੰ ਰਿਸ਼ੀਕੇਸ਼ ਪਹੁੰਚਦੇ ਨੂੰ ਹੁਣੇ ਟ੍ਰੈਫਿਕ ਤੁਰਿਆ ਵਾ ਹੁਣ ਟ੍ਰੈਫਿਕ ਤੁਰਿਆ ਇੰਨਾ ਟ੍ਰੈਫਿਕ ਪੁੱਛੋ ਨਾ ਕੋਪਰੇਟ ਨਾਂ ਦੀ ਚੀਜ਼ ਹੈ ਨਹੀਂ ਲੋਕਾਂ 'ਚ ਇੱਕ ਦੇ ਉੱਤੇ ਦੇ ਇੱਕ ਗੱਡੀ ਚੜ੍ਹਾਉਂਦੇ ਨੇ ਮਸਾਂ ਤੱਕ ਟ੍ਰੈਫਿਕ ਤੁਰਿਆ ਵਾ ਗਾਂਹ ਜਾ ਕੇ ਇੱਧਰੋਂ ਸਿੰਗਲ ਲੈਣ ਦੀ ਵੀ ਆ ਸਾਡੇ ਵਾਲਿਆਂ ਨੇ ਪਿੱਛੇ 2 ਲਾਈਨਾਂ ਹੀ ਲਾ ਲਈਆਂ ਇੰਨਾ ਜਾਮ ਫਾਈਨਲੀ ਹੁਣ ਖੁੱਲ੍ਹਿਆ ਜਾਮ ਸਾਡੀ ਬੱਸ ਆਉਣ ਆਉਂਦੀ ਆ ਮੂਹਰੇ ਲੈ ਕੇ ਜਾਂਦੀ ਆ ਆਪ ਹੋ ਕੇ ਮੂਹਰੇ ਨਹੀਂ ਤਾਂ ਕਿੱਥੇ ਆਉਣੀ ਸੀ ਸ਼ਾਮ ਦੇ 5 ਵਜੇ ਤੱਕ ਇੱਥੇ ਖੜ੍ਹੇ ਰਹਿਣਾ ਸੀਗਾ 8 ਵਜੇ ਤੇ ਖੜ੍ਹਿਆ ਸਵੇਰ ਦੇ ਫਿਰ 3:00 ਸਾਨੂੰ ਇੱਥੇ ਖੜ੍ਹਿਆ ਨੂੰ ਲੈਂਡ ਸਲਾਈਡਿੰਗ ਤਾਂ ਕਰਤੀ ਉਹਨਾਂ ਨੇ ਸਾਫ਼ ਆ ਸਾਡੇ ਵਾਲੇ 2 ਲਾਈਨੇ ਬਣਾ ਕੇ ਖੜ੍ਹ ਗਏ ਬਲੰਦਰ ਉਹਦੇ ਚੱਕਰ 'ਚ ਸਾਨੂੰ ਘੰਟਾ ਜ਼ਿਆਦਾ ਲੱਗ ਗਿਆ ਅਤੇ ਆਮਨੇ ਹੁਣੀ ਅਤੇ ਬਾਈ ਹੁਣੀ ਨਾਲ ਜਾਮ ਖੜਾ ਤਾਂ ਲਿਆ ਅਤੇ ਲਈ ਆਉਂਦਿਆ ਬਸ ਬਾਬੇ ਤੇ ਅਸੀਂ ਤੁਰੇ ਆਉਂਦੇ ਸੀ ਅਤੇ ਸਾਨੂੰ ਨਾ ਅਸੀਂ 4-5 ਦਿਨਾਂ ਦਾ ਸਫ਼ਰ ਕੱਢ ਗਏ ਟੂਰ ਵੀ ਸੀ ਅਤੇ ਸਾਡੇ ਨਾਲ ਸਾਨੂੰ ਤਾਂ ਅੱਜ ਪਤਾ ਲੱਗਿਆ ਕਿ ਚੁੱਪ 'ਚ ਪੀਤਾ ਬਲੌਗਰ ਵੀ ਹੈਗਾ ਆਹ ਖੜਾ ਪਿੱਛੇ ਸਾਡੇ ਇਹ ਬਾਈ ਚੁੱਪ 'ਚ ਪੀਤਾ ਬਲੌਗਰ ਆ ਜਸਪ੍ਰੀਤ ਕਿਹੜਾ ਬਲੌਗਰ ਆ ਇਹ ਸਾਇਲੈਂਟ ਬਲੌਗਰ ਆ ਮੈਂ ਕਿਹਾ ਬਾਈ ਵੀਡੀਓ ਤਾਂ ਬਣਾਈ ਜਾਂਦਾ ਅੱਜ ਦਾ ਤਾਂ ਦਿਨ ਹੀ ਇਹੋ ਜਿਹਾ ਚੜਿਆ ਪਤਾ ਨਹੀਂ ਕੀ ਕਹਿ ਸਕਦੇ ਹਾਂ 3:41 ਹੋ ਗਏ ਮਸਾਂ ਅਸੀਂ 3 ਵਜੇ ਤੁਰੇ ਸੀ ਉੱਥੇ 9 ਵਜੇ ਜਾਮ ਲੱਗਾ ਹੁਣ ਵੱਜ ਗਏ ਨੇ 3:45 ਵਜੇ ਪਹੁੰਚ ਜਾਂਗੇ ਨਹੀਂ ਪਰ ਪਹੁੰਚਦੇ ਨੀ ਬਰਫੀ ਬੱਸ ਹਾਂਜੀ 5 ਵਜੇ ਨੇ ਸਵੇਰ ਦਾ ਸਾਡਾ ਪਹਿਲਾ ਸਟਾਪ ਆ ਜਿਹੜਾ ਕਿ ਅਸੀਂ ਕਾਫੀ ਸਮੇਂ ਬਾਅਦ ਲਿਆ ਵਾ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਗੋਬਿੰਦ ਨਗਰ
नगरासू उत्तराखंड के काफ़ी टाइम बाद हूँ प्रशादा छकन लगे। पहला तो सारा राह साडा जाम के लंघ गया। पहला सवेरे 8 बजे तो लैके 3 बजे तक जाम लग्या रहा, फिर 3:45 तो लैके फिर लग्या रहा आधा घंटा जाम। तो हूँ तुरी आ गड्डी तो 5 बजे फिर असी हूँ प्रशादा छकन लिए रुके हैं। बस हो गई बैठे बैठे, एक मीह नाल सारे कपड़े कुपड़े गिले हो गए, मसा सुकाए ने। इतने प्रशादा छकन लिए रुके से गुरद्वारा लंगर साहब दमदमा साहब, वो परे क्रिकेट खेडन लगे मुंडे, बहुत सोहना ग्राउंड है। तो फिर पिछे का व्यू जोड़ा बड़ा ही ज़्यादा सोहना वा, पिछे की नदी वगदी है पता, तो रिवर ने ग्रीनरी बहुत तकड़ी है, यानी कि वो सामने खेती की हुई है, यानी कि व्यू बहुत वधिया वा इतों खड़ के गुरद्वारे के पिछे। उदो जो असी आते हुए तो असी देखा नहीं, सॉरी जाते हुए तो असी देखा नहीं, आते हुए देखे आ बाबे असी ना ही प्रशादा छक के आए थे, तो तेनों हमने चोरी समान लेंदे फड़ लिया से। आ शंभू नाथ जी तो आह दो उधर देख फाइट हुई है, तेन पता ही लग गया, सामने बार